किताब विपरण की रीत तों सच दा मार्ग भाग 8वां। लेखक सरदार गुरबख्श सिंह काला अफगाना। छेवें कांड दा 8वां भाग। सतगुरु नानक साहब जी दा अनोखा नाटकी उपदेश ढंग। आवाज गुरजंट सिंह रूप वाली। वाहिगुरु जी का खालसा, वाहिगुरु जी की फतेह। हजारां सालां तों अनेकता रूप झूठती पूजा नूं अपनी कल्याण का साधन मन चुके भारतीय मनुख नूं अपने सच ज्ञान की सोझी सहल ही करा देने लई नाटकी विधि वर्तन विच निपुण सतगुरु नानक साहब जी ने गंगा का पानी पूर्व की थां पछम वल नूं छुटना आरंभ करके लोगों नूं यह समझा दिता कि जे मेरे हत्थां नाल झटियां गंगा का पानी इसे धरती ते वस दे करतारपुर की धरती ते मेरी सुक रही खेती तक नहीं पुज सकता तो तुहाडे हत्थां नाल भेटा कीता जा रहा उही गंगा जल करोड़ां मील दूर आकाश विच वसदे कथित पित्र लोक विच जां असमानी चमक दमक रहे चंद सूरज तक किवें पुज सकदा है। मक्के विच बने कथित रब जी दे घर काबे वल पैर करके लेट जाण वाले नाटक द्वारा लोकां नूं इह सूझ बख्शिश कीती कि अपनी अपार सिरजना दे कण कण विच समाई बैठे अगम अनंत अपार निराकार अकाल पुरख जी मनुखी हत्थां नाल बनाए किसे कोठे विच नहीं समा सकदे। एवें ही रुहेल खंडी धक्के खोरां वल्लों कीती जा रही बेदोश मनुखां दी नीलामी दी अथवा बरदा फिरोशी दी लानत दा अंत कीता। गंदे पानी नाल भरे चले विच कीमती बर्तन सुट के उसनूं बाहर कढ़न की आग्या देण तों इह समझाया कि गंद विच फसे किसी दुखियारी नूं बाहर कढ़न लई गंद विच वड़नों संकोच नहीं करना चाहीदा। गुरमत दा वड़मुला उपदेश। पुरातन जन्म साखियां विच गाथा है कि सतगुरु नानक जी ने गुरियाई दी सौंपना करन दे संबंध विच बड़ी अनोखी अते अत्यंत करड़ी प्रीख्या लई सी। उस दा हवाला मात्र संखेप जिक्र महान कोश दे 665 सफ़े ते इस प्रकार है। धाणक रूप रहां करतार। महला पहला। गुरु नानक साहब जी ने एक बार सिखां दी प्रीख्या करन लई धाणक दा रूप धारिया सी। पूर्ण साखी इस प्रकार है। करतारपुर विखे एक दिन सतगुरु नानक साहब जी ने अचनचेत धाणक रूप धार लिया। कपड़े पाड़ लए अते जंगल वल नूं भज तुरे। जिहड़ा सिख सेवक मगर आए उस वल इट रोड़ा पत्थर आदि जो कुछ हाथ लगे बड़े जोर नाल वगाउंदे। जन्म साखी ने लिखा है कि शूकदे आ रहे वट्टे तों बाबा बुढ़ा जी भी रोखो लिहो के बचे सन। लोगों के मना ने भरम कबूल लिया कि गुरु बाबा जी सचमुच ही बेताले हो गए हैं। मायूस अते दुखी हिरदिया नाल सारी संगत परत गई। बाबा बुढ़ा जी भी सतगुरु जी नूं अजिहे उजाड़ जंगल विच छड्ड मुड़े जिथे हर वेले पाड़ खाने जानवरों का खतरा सी। भावें छेती ही कई प्रेमियों दियां टोलियां पता करन लई जंगल विच गईयां भी पर नाटककार जी तां पता नहीं किस रस्ते बाबा लहणा जी की अगवाई करदे दूर तों दूर निकली जा रहे सन। सच्चे आशक नूं पत्थरां दी मार की आखे। गुरदेव जी वल्लों आ रहे पत्थरां दी मार तों लापरवाह बाबा लहणा जी सतगुरु जी तों जरा भी दूर नहीं सन हट रहे। बड़ी दूर लंबे जंगल विच उस थां ते जा पुजे जिथे किसी मुरदे की सड़ांग मार दी लाश पई सी। सतगुरां वल्लों हुक्म होण ते जद बाबा लहणा जी उस लाश नूं खाण लगे आखे वह कड़ाह बन गई सी। नोट हेठां लकीर वाली उपरोक्त सारी गुरमत विरोधी गल पुरातन जन्म साखी विचली है जो गुरु दरबारां दे परे दीवानां दियां स्टेजां तों वी सुणदे आ रहे सन। गुरु ग्रंथ साहिब रूप सतगुरु नानक साहिब जी दे इस पावन फरमान की सच्चाई कबीर जिन्हों किछु जानिया नहीं तीन सुख नींद बिहाए हमो जो बूझो बूझना पूरी परी बलाए। प्रतख रूप विच सामने आ खलोती जिन्ना चिर अग्ञानी सा यह झूठ बचन स्टेजा तो सुन के गुरमत तो अग्ञानी भरमिया वाग ही असी भी वाह वाह करदे प्रचारकां नूं माया दे गफे अरदास कराउण विच कदे पिछे नहीं सारे। पर हुण जद गुरबाणी विचों गुरमत दी रोशनी विच ब्राह्मणी कुटलता दी समझ आउणी आरंभ हो गई
ਤਾਂ ਇਤਿਹਾਸ ਵਿਚਲੀਆਂ ਗੁਰਮਤਿ ਵਿਰੋਧੀ ਕਹਾਣੀਆਂ ਜ਼ਹਿਰ ਹੋ ਦਿਸਣੀਆਂ ਆਰੰਭ ਹੋ ਗਈਆਂ। ਇਸ ਕਹਾਣੀ ਬਾਰੇ ਵੀ ਹੁਣ ਇਸ ਨਾਚੀਜ਼ ਦੇ ਮਨ ਵਿੱਚ ਇਹ ਕਿੰਤੂ ਜ਼ੋਰ ਫੜ ਖਲੋਤਾ ਸੀ ਕਿ ਜਿਸ ਅਨੁਪਮ ਸਤਿਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਪਹਿਲੀ ਮਹਾਨ ਬਾਣੀ ਜਪਜੀ ਸਾਹਿਬ ਦੀ ਪਹਿਲੀ ਹੀ ਪੌੜੀ ਵਿਚਲੀ ਪ੍ਰਸ਼ਨ ਰੂਪ ਪੰਗਤੀ ਕਿਵ ਸਚਿਆਰਾ ਹੋਈ ਹੈ, ਕਿਵ ਕੂੜੇ ਤੁੱਟੇ ਪਾਲ ਤੇ ਭਾਵ ਮਾਇਆ ਰੂਪ ਝੂਠ ਦੀ ਕੰਧ ਰੂਪ ਮੋਟਾ ਪਰਦਾ ਕਿਵੇਂ ਢਹਿ ਢੇਰੀ ਕਰਕੇ ਮਨੁੱਖ ਆਪਣੇ ਅਸਲੇ ਉਸ ਪ੍ਰਭੂ ਦੇ ਦਰਬਾਰ ਵਿੱਚ ਸਚਿਆਰਾ ਬਣ ਕੇ ਸਦਾ ਲਈ ਸੁਰਖਰੂ ਹੋ ਸਕੇ। ਮੇਹਰਾਂ ਦੀ ਵਰਖਾ ਕਾਰਨ ਆਏ ਹੋਏ ਮਨੁੱਖਤਾ ਦੇ ਸੱਚੇ ਹਮਦਰਦ ਗੁਰਦੇਵ ਪਿਤਾ ਜੀ ਨੇ ਇਸ ਬੜੇ ਔਖੇ ਤੇ ਗੰਭੀਰ ਪ੍ਰਸ਼ਨ ਦਾ ਇੱਕੋ ਇੱਕ ਹੱਲ ਅਥਵਾ ਸਦਾ ਲਈ ਸਚਿਆਰ ਆਚਰਣ ਵਾਲੇ ਬਣਨ ਦਾ ਕੇਵਲ ਮਾਤਰ ਜ਼ਰੀਆ ਵੀ ਅਗਲੀ ਹੀ ਪੰਕਤੀ ਵਿੱਚ ਸਮਾਧਾਨ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਭਾਵ ਸੰਤ ਸੂਰਮੇ ਮਨੁੱਖ ਦੀ ਸਿਰਜਣਾ ਕਰਨ ਲਈ ਬੜੀ ਜ਼ਰੂਰੀ, ਜਿਸ ਸਚਿਆਰਤਾ ਲਈ ਗੁਰਦੇਵ ਜੀ ਨੇ ਪਰਮਾਤਮਾ ਦੇ ਹੁਕਮ ਅਨੁਸਾਰ ਵਿਚਰਨਾ ਅਥਵਾ ਉਸਦੀ ਰਜ਼ਾ ਵਿੱਚ ਰਹਿੰਦਿਆਂ ਸ਼ੁਕਰਾਨਿਆਂ ਭਰਿਆ ਜੀਵਨ ਗੁਜ਼ਾਰਨ ਦਾ ਸਿਧਾਂਤ ਆਪ ਹੀ ਬਣਾਇਆ ਸੀ। ਸੱਚ ਦੇ ਟੰਡੋਰਚੀ ਉਸੇ ਸੁਜਾਨ ਗੁਰਦੇਵ ਪਿਤਾ ਜੀ ਨੇ ਮੁਰਦਾਰ ਦਾ ਕੜਾ ਪ੍ਰਸ਼ਾਦ ਬਣਾਉਣ ਵਾਲਾ ਕੁਦਰਤ ਦੇ ਪੱਕੇ ਨਿਯਮ ਰੂਪ ਹੁਕਮ ਵਿਰੋਧੀ ਨਾਟਕੀ ਕਰਮ ਕਦੇ ਨਹੀਂ ਸੀ ਕਰਨਾ। ਬੜੀ ਜ਼ਰੂਰੀ ਸਿੱਖਿਆ ਦੇਣ ਲਈ ਸਤਿਗੁਰੂ ਜੀ ਨੇ ਕਦੇ ਕਦਾਈ ਕੋਈ ਨਾਟਕ ਤਾਂ ਜ਼ਰੂਰ ਕੀਤਾ ਹੈ, ਪਰ ਕਾਦਰ ਦੇ ਹੁਕਮ ਦੀ ਉਲੰਘਣਾ ਕਦੇ ਵੀ ਨਹੀਂ। ਸ਼ੰਕਾ ਪੈ ਗਿਆ ਕਿ ਇੱਥੇ ਆ ਕੇ ਗੁਰਮਤਿ ਦੇ ਦੋਖੀ ਇਸ ਗਾਥਾ ਦੇ ਲਿਖਾਰੀ ਨੇ ਗੰਭੀਰ ਬ੍ਰਾਹਮਣੀ ਰਲਾ ਪਾਇਆ ਹੈ। ਹੁਣ ਪਹਿਲਾਂ ਵਾਂਗ ਅੰਨੇ ਵਾਹ ਇਸ ਝੂਠ ਨੂੰ ਹਿਰਦਾ ਨਾ ਮੰਨੇ, ਉਤ ਸੁਖਤਾ ਮਿਟਾਉਣ ਲਈ ਰਾਤ ਦਿਨ ਇੱਕ ਕਰ ਦਿੱਤਾ। ਇੱਕੋ ਧੁਨ ਸਿਰ 'ਤੇ ਸਵਾਰ ਸੀ ਕਿ ਗੁਰਮਤਿ ਅਨੁਸਾਰ ਸੱਚਾਈ ਦਾ ਪਤਾ ਜ਼ਰੂਰ ਲਾਉਣਾ ਹੈ। ਫਿਰ ਜਿਵੇਂ ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਬਾਬਾ ਗੁਰਦਿੱਤਾ ਜੀ ਬਾਰੇ ਮਸ਼ਹੂਰ ਕੀਤੀ ਇਹ ਗੱਲ ਕਿ ਉਹ ਉਦਾਸੀ ਬਾਬਾ ਸ੍ਰੀ ਚੰਦ ਦੇ ਚੇਲੇ ਸਨ, ਝੂਠੀ ਸਿੱਧ ਹੋ ਗਈ ਸੀ। ਨਿਰਸੰਦੇਹ ਵਿਗਾੜੀ ਹੋਈ ਇਸ ਕਹਾਣੀ ਦੀ ਸੱਚਾਈ ਦਾ ਪਤਾ ਕਰਨ ਲਈ ਵੀ ਉਸੇ ਗੁਰੂ ਗ੍ਰੰਥ ਸਾਹਿਬ ਰੂਪ ਸਤਿਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਜੋਦੜੀਆਂ ਕਰਦਾ, ਨਾ ਥੱਕਾਂ ਨਾ ਅੱਖਾਂ, ਆਖਰ ਸਤਿਗੁਰਾਂ ਨੇ ਬਖਸ਼ਿਸ਼ਾਂ ਕਰ ਦਿੱਤੀਆਂ। ਲਗਨ ਨਾਲ ਕੀਤੀ ਖੋਜ ਦਾ ਸਿੱਟਾ ਅਥਵਾ ਗੁਰਮਤਿ ਦੀ ਕਸਵੱਟੀ ਤੇ ਪੂਰੀ ਉੱਤਰ ਦੀ ਅਸਲੀਅਤ ਦਾ ਵੇਰਵਾ ਇਸ ਪ੍ਰਕਾਰ ਹੈ। ਦੈਵੀ ਨਾਟਕਕਾਰ ਸਮਰੱਥ ਸਤਿਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਧਾਨਕ ਰੂਪ ਹੋਰ ਵੀ ਭਿਆਨਕ ਬਣਾ ਲਿਆ। ਬੜਾ ਹੀ ਅਲੋਕਾਰ ਅਤੇ ਭਿਆਨਕ ਕਿਸਮ ਦਾ ਸੀ ਇਹ ਪ੍ਰੀਖਿਆ ਪੱਤਰ। ਕਿਹੜਾ ਜਾਣੇ ਕਿ ਇਹ ਤਾਂ ਕੇਵਲ ਨਾਟਕ ਹੀ ਹੈ। ਵੱਡੇ ਤੋਂ ਵੱਡੇ ਸਿਆਣੇ ਹਕੀਮ ਡਾਕਟਰ ਲਈ ਵੀ ਸਤਿਗੁਰੂ ਜੀ ਬੇਤਾਲੇ ਹੀ ਸਨ। ਦੂਜੇ ਪਾਸੇ ਬਾਬਾ ਲਹਿਣਾ ਜੀ ਦੀ ਹਾਲਤ ਵੀ ਉਸ ਪਤੰਗੇ ਵਰਗੀ ਬਣ ਚੁੱਕੀ ਸੀ ਜੋ ਅੱਗ ਦੀ ਲਾਟ ਛਮਾਂ ਦਾ ਮੋਇਆ ਹੋਇਆ ਆਪਣੇ ਖੰਭਾਂ ਦੇ ਨਾਲ ਆਪਣਾ ਆਪਾ ਵੀ ਸਾੜ ਕੇ ਕਬਾਬ ਕਰ ਦੇਣ ਦੀ ਤਮੰਨਾ ਵਿੱਚ ਸਵੈ ਰੱਖਿਆ ਦੇ ਅਨੁਭਵ ਦੀ ਸ਼ੁੱਧ ਬੁੱਧ ਵੀ ਗਵਾ ਚੁੱਕਾ ਹੁੰਦਾ ਹੈ। ਬਾਬਾ ਲਹਿਣਾ ਜੀ ਕੁਰਬਾਨ ਹੋ ਜਾਣ ਵਿੱਚ ਆਪਣੇ ਧਨ ਭਾਗ ਮਨ ਬੈਠੇ ਹੋਏ ਸਨ। ਜਥਾ ਮਗਨ ਪਇਓ ਪ੍ਰੇ ਪ੍ਰੇਮ ਸਿਉਂ, ਸੂਦ ਨ ਸਿਮਰਤ ਅੰਗ, ਪ੍ਰਗਟ ਪਇਓ ਸਭ ਲੋਹ ਮੈਂ, ਨਾਨਕ ਅਧਮ ਪਤੰਗ, ਪੰਨਾ 1364। ਸਤਿਗੁਰਾਂ ਦੇ ਸੱਚੇ ਆਸ਼ਿਕ ਬਾਬਾ ਲਹਿਣਾ ਜੀ ਤਾਂ ਆਪਣੇ ਪ੍ਰੀਤਮ ਦੇ ਅਨੋਖੇ ਚੋਜਾਂ ਤੋਂ ਸਦਕੜੇ ਵਾਰਨੇ ਜਾ ਰਹੇ ਸਨ। ਪਿੱਛੇ ਹਟ ਜਾਣ ਦੀ ਸ਼ੁੱਧ ਬੁੱਧ ਤਾਂ ਉਹ ਕਦੇ ਦੀ ਗੁਆ ਚੁੱਕੇ ਹੋਏ ਸਨ। ਬੜਾ ਹੀ ਅਲੋਕਾਰ ਅਤੇ ਭਿਆਨਕ ਕਿਸਮ ਦਾ ਸੀ ਇਹ ਪ੍ਰੀਖਿਆ ਪੱਤਰ। ਬਾਰ ਬਾਰ ਦੁਰਕਾਰੇ ਜਾਣ 'ਤੇ ਵੀ ਜਦ ਬਾਬਾ ਲਹਿਣਾ ਜੀ ਨੇ ਆਪਣੇ ਗੁਰਦੇਵ ਜੀ ਦਾ ਸਾਥ ਨਾ ਤਿਆਗਿਆ ਤਾਂ ਸੱਚੇ ਪ੍ਰੇਮ ਦੀ ਸਾਰ ਜਾਣਨ ਵਾਲਾ ਪ੍ਰੀਤਮ ਵੀ ਪ੍ਰੇਮੀ ਦੇ ਪਿਆਰ ਸਾਹਮਣੇ ਅੜ ਨਾ ਸਕਿਆ। ਸਤਿਗੁਰਾਂ ਨੇ ਪੁੱਛ ਲਿਆ, ਸਾਰੇ ਲੋਕ ਪਰਤ ਗਏ ਹਨ ਪੁਰਖਾ, ਤੂੰ ਕਿਉਂ ਸਾਡੇ ਪਿੱਛੇ ਤੁਰਿਆ ਆਉਣ ਦੀ ਜਿੱਦ ਵਿੱਚ ਪਿਆ ਹੋਇਆ ਹੈ? ਹੇ ਦੀਨਾਂ ਦੇ ਨਾਥ, ਹੇ ਨੀਚਾਂ ਦੇ ਸੰਗੀ ਸਾਥੀ, ਹੇ ਮੇਰੇ ਸੱਚੇ ਮਾਲਕ ਜੀਓ, ਇਹ ਨਮਾਣਾ ਨਫ਼ਰ ਆਪਣੇ ਸੱਚੇ ਅਤੇ ਅਭੁੱਲ ਖਸਮ ਦਾ ਸੰਗ ਕਿਵੇਂ ਤਿਆਗ ਜਾਵੇ ਜੀ? ਪਾਤਸ਼ਾਹ ਜੀਓ, ਇਸ ਕੀਟ ਨੂੰ ਆਪਣੀ ਸੱਚੀ ਪਛਾਣ ਕਰਾ ਕੇ ਹੁਣ ਸਾਥ ਛੱਡਣ ਦੇ ਹੁਕਮ ਦਾ ਅਰਥ ਕੀ? ਹੇ ਭਾਈ ਲੈਣਾ ਜੀਓ, ਤੈਨੂੰ ਸੱਚੀ ਪਛਾਣ ਆ ਚੁੱਕੀ ਹੈ ਤਾਂ ਤੇਰੀ ਥਾਂ ਉੱਥੇ ਨਹੀਂ ਹੈ ਜਿੱਥੇ ਤੂੰ ਅਟਕ ਖਲੋਤਾ ਹੈ। ਆ ਆਪਣੇ ਅੰਗ ਨਾਲ ਲਾ ਕੇ ਤੈਨੂੰ ਅੱਜ ਸਤਿਗੁਰੂ ਅੰਗਦ ਸਾਹਿਬ ਜੀ ਬਣਾ ਕੇ ਆਪ ਆਪਣੇ ਸਰਬ ਵਿਆਪੀ ਅਨੁਪਮ
ਅਤੇ ਅਨੂਠੇ ਪ੍ਰੀਤਮ ਵਿੱਚ ਸਮਾ ਜਾਣ ਲਈ ਜਗਤ ਤਮਾਸ਼ੇ ਤੋਂ ਸੁਰਖਰੂ ਹੋਵਾਂ। ਧਰੋਂ ਇਹ ਪੂਰਨ ਸਤਿਗੁਰੂ ਜੀ ਨੇ ਬਾਬਾ ਲੈਣਾ ਜੀ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਧੰਨ ਧੰਨ ਸਨ ਜੰਗਲ ਦੇ ਉਹ ਰੁੱਖ ਜੋ ਇਸ ਦੈਵੀ ਮਿਲਾਪ ਦਾ ਆਨੰਦ ਮਾਣ ਰਹੇ ਸਨ। ਹੇ ਗੁਰਮੁਖ ਪਾਠਕ ਜੀਓ, ਆਓ ਮਨ ਦੇ ਘੋੜੇ 'ਤੇ ਚੜ੍ਹ ਕੇ 465 ਸਾਲ ਪਹਿਲਾਂ ਦੇ ਉਸ ਜੰਗਲ ਵਿੱਚ ਜਾ ਖਲੋਈਏ ਅਤੇ ਸਤਿਗੁਰੂ ਨਾਨਕ ਸਾਹਿਬ ਜੀ ਦੀ ਗਲਵੱਕੜੀ ਦਾ ਦੈਵੀ ਆਨੰਦ ਮਾਣ ਰਹੇ ਬਾਬਾ ਲਹਿਣਾ ਜੀ ਦੇ ਦਰਸ਼ਨ ਕਰੀਏ। ਉਸ ਵਾਯੂਮੰਡਲ ਵਿੱਚ ਜਾ ਸੁਆਸ ਲਈਏ ਜਿੱਥੋਂ ਇਹ ਮਿੱਠੀ ਮਿੱਠੀ ਗੁੰਜਾਰ ਸੁਰਤ ਮਤ ਮਨ ਬੁੱਧ ਦੀ ਸਰੋਤ ਵਿੱਚ ਪੈ ਰਹੀ ਹੈ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ ਇੱਕ ਜੀ ਕਿਆ ਬਖਾਨੇ ਹਾਂ ਕਿ ਬਲ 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 ਸਤ ਬਲਿਹਾਰ। ਪੰਨਾ 1385। ਜਿਉਂ ਜਿਉਂ ਦੈਵੀ ਨਾਟਕਕਾਰ ਹਨੇਰਾ ਪਾ ਰਿਹਾ ਸੀ, ਉੱਧਰ ਦੂਰ ਨੇੜੇ ਸਾਰੇ ਗਿਰਾਵਾਂ ਵਿੱਚ ਹਾਹਾਕਾਰ ਮੱਚਦੀ ਤੁਰੀ ਜਾ ਰਹੀ ਸੀ। ਹਾਏ, ਇਹ ਕੀ ਪਾਣਾ ਵਰਤਿਆ! ਸਤਿਗੁਰੂ ਨਾਨਕ ਜੀ ਦਾ ਸਿਰ ਫਿਰ ਗਿਆ ਕਿ ਉਹ ਸੱਚਮੁੱਚ ਹੀ ਜੰਗਲਾਂ ਨੂੰ ਭੱਜ ਗਏ। ਪਰ ਅਗਲੀ ਸਵੇਰ ਹੀ ਇਹ ਖਬਰ ਵੀ ਜੰਗਲ ਦੀ ਅੱਗ ਵਾਂਗ ਹੀ ਸਾਰੇ ਪਾਸੇ ਫੈਲ ਗਈ। ਸਤਿਗੁਰੂ ਜੀ ਬਾਬਾ ਲਹਿਣਾ ਜੀ ਦੇ ਨਾਲ ਠੀਕ ਠਾਕ ਆਪਣੇ ਦੁਆਰੇ ਪਰਤ ਆਏ ਹਨ। ਸਤਿਗੁਰਾਂ ਨੂੰ ਪਾਗਲ ਹੋ ਗਏ ਕਹਿਣ ਵਾਲੀ ਜ਼ੁਬਾਨ ਸੜ ਜਾਏ। ਹੇ ਜੰਗਲੀ ਛੱਡੇ ਮੁੜ ਭੁੱਲੇ ਲੋਕੋ, ਚਲੋ ਚੱਲ ਕੇ ਸਤਿਗੁਰ ਜੀ ਦੇ ਦਰਸ਼ਨ ਪਾਈਏ। ਸੰਗਤਾਂ ਹੋਮ ਹੁਮਾ ਕੇ ਦਰਸ਼ਨਾਂ ਨੂੰ ਆ ਜੁੜੀਆਂ। ਭਰੇ ਦੀਵਾਨ ਵਿੱਚ ਸਤਿਗੁਰ ਜੀ ਬਾਬਾ ਲਹਿਣਾ ਜੀ ਦੇ ਨਾਲ ਬੈਠੇ ਬੜੇ ਅਨੋਖੇ ਜਲਾਲ ਨਾਲ ਭਰਪੂਰ ਨੂਰਾਨੀ ਕਿਰਨਾਂ ਦੁਆਰਾ ਸੰਗਤਾਂ ਦੇ ਹਿਰਦੇ ਰੌਸ਼ਨ ਕਰ ਰਹੇ ਸਨ। ਅਚਨਚੇਤ ਸਤਿਗੁਰਾਂ ਨੇ ਸੰਗਤ ਨੂੰ ਸੰਬੋਧਨ ਕੀਤਾ ਅਤੇ ਬੜੇ ਪਿਆਰ ਨਾਲ ਪੁੱਛਿਆ, ਹੇ ਗੁਰਮੁਖ ਸੱਜਣੋ, ਤੁਸੀਂ ਕੱਲ੍ਹ ਮੈਨੂੰ ਖੂੰਖਾਰ ਦਰਿੰਦਿਆਂ ਵਾਲੇ ਖਤਰਨਾਕ ਉਜਾੜ ਜੰਗਲ ਵਿੱਚ ਕਿਉਂ ਛੱਡ ਆਏ ਸੋ? ਸਾਰੇ ਪਾਸੇ ਚੁੱਪ ਵਰਤ ਗਈ। ਪਿਸ਼ਮਾਨੀ ਦੇ ਅਨੁਭਵ ਨੇ ਧੌਣਾ ਨੀਵੀਆਂ ਕਰ ਦਿੱਤੀਆਂ। ਮਿਹਰਾਂ ਦੇ ਸਾਈ ਨੇ ਬੜੇ ਪਿਆਰ ਨਾਲ ਆਪਣਾ ਬਚਨ ਫਿਰ ਦੁਹਰਾਇਆ। ਗਲ ਵਿੱਚ ਪੱਲਾ ਪਾਈ ਇੱਕ ਸਿੱਖ ਹਿੰਮਤ ਕਰਕੇ ਉੱਠਿਆ, ਘੱਟ ਘੱਟ ਦੀ ਜਾਣਨ ਹਾਰ, ਸਤਿਗੁਰੂ ਬਾਬਾ ਜੀਓ, ਕੱਲ੍ਹ ਤੁਹਾਡੇ ਵਿੱਚ ਰੋਜ਼ਾਨਾ ਵਾਲੀ ਦੈਵੀ ਸੂਝਬੂਝ ਵਾਲੀ ਗੱਲ ਨਜ਼ਰ ਨਹੀਂ ਸੀ ਆ ਰਹੀ। ਪਿਆਰੇ ਗੁਰਸਿੱਖ ਸਪੁੱਤਰੋ, ਤੁਸਾਂ ਆਪ ਹੀ ਸਿੱਧ ਕਰ ਦਿੱਤਾ ਹੈ ਕਿ ਮੇਰਾ ਇਹ ਸਰੀਰ ਤੁਹਾਡਾ ਕੁਝ ਨਹੀਂ ਲੱਗਦਾ। ਕੇਵਲ ਉਹ ਗਿਆਨ ਹੀ ਤੁਹਾਡੇ ਲਈ ਸਭ ਕੁਝ ਹੈ ਜੋ ਇਸ ਸਰੀਰ ਦੁਆਰਾ ਤੁਹਾਨੂੰ ਪ੍ਰਾਪਤ ਹੋਇਆ ਕਰਦਾ ਸੀ। ਜਾਂ ਤੁਹਾਨੂੰ ਇਹ ਝੋਲਾ ਪਿਆ ਕਿ ਮੇਰੇ ਸਰੀਰ ਵਿੱਚੋਂ ਤੁਹਾਨੂੰ ਪਹਿਲਾਂ ਵਾਲਾ ਗਿਆਨ ਪ੍ਰਾਪਤ ਨਹੀਂ ਹੋ ਰਿਹਾ, ਤਾਂ ਉਸੇ ਸਰੀਰ ਨੂੰ ਜੋ ਭਾਵੇਂ ਅਜੇ ਜੀਵਿਤ ਹੀ ਸੀ ਤੁਸੀਂ ਸੋਨਾ ਛੱਡ ਮੁੜ ਆਏ ਬੀਆਬਾਨ ਵਿੱਚੋਂ। ਜੰਗਲਾਂ ਵਿੱਚ ਇਹ ਸਰੀਰ ਭਾਵੇਂ ਜੰਗਲੀ ਜਾਨਵਰਾਂ ਦੀ ਖੁਰਾਕ ਬਣ ਜਾਂਦਾ। ਬਸ ਅੱਜ ਦੀ ਇਹ ਗੱਲ ਕਦੇ ਨਾ ਭੁੱਲਣੀ ਕਿ ਕੋਈ ਸਰੀਰ ਜਾਂ ਆਕਾਰ ਤੁਹਾਡਾ ਗੁਰੂ ਨਹੀਂ ਹੈ। ਗੁਰੂ ਕੇਵਲ ਅਤੇ ਕੇਵਲ ਗੁਰਬਾਣੀ ਸ਼ਬਦ ਗਿਆਨ ਹੀ ਹੈ। ਸਰੀਰਾਂ ਨੇ ਬਦਲਦੇ ਰਹਿਣਾ ਹੈ, ਤੁਸਾਂ ਸਰੀਰਾਂ ਦੇ ਵਿਛੋੜੇ ਦਾ ਸੋਗ ਕਦੇ ਨਹੀਂ ਕਰਨਾ। ਪਰ ਯਾਦ ਰੱਖਿਓ ਕਿ ਜੇ ਸ਼ਬਦ ਗਿਆਨ ਤੋਂ ਵਿਛੋੜਾ ਝੱਲ ਲਿਆ ਤਾਂ ਤੁਸੀਂ ਅਜੋਕੀ ਨਿਆਰੀ ਨੁਹਾਰ ਗੁਆ ਬੈਠੋਗੇ। ਤੁਹਾਡੀ ਹਾਲਤ ਉਸ ਕੂਕਰ ਵਰਗੀ ਹੋ ਜਾਣੀ ਹੈ ਜੋ ਨਾ ਕਰਦਾ ਅਤੇ ਨਾ ਕਿਸੇ ਘਾਟ ਦਾ ਹੀ ਰਹਿੰਦਾ ਹੈ। ਅੱਜ ਦਾ ਫੜਿਆ ਗੁਰੂ ਸ਼ਬਦ ਗਿਆਨ ਦਾ ਇਹ ਲੜ ਕਦੇ ਵੀ ਢਿੱਲਾ ਨਾ ਹੋਣ ਦੇਣਾ। ਜੁੜੀ ਹੋਈ ਸੰਗਤ ਨੂੰ ਅਜਿਹੀ ਅੰਤਮ ਸਿੱਖਿਆ ਦੇ ਲੈਣ ਉਪਰੰਤ ਗੁਰਦੇਵ ਜੀ ਨੇ 17 ਹਾੜ ਸੰਮਤ 1596 ਬਾਬਾ ਲਹਿਣਾ ਜੀ ਦੇ ਸਾਹਮਣੇ ਆਪਣਾ ਦੈਵੀ ਸੀਸ ਝੁਕਾਇਆ ਅਤੇ ਗੁਰਿਆਈ ਪੀਰੀ ਦੀ ਖੜਗ ਸੌਂਪ ਕੇ ਉਹਨਾਂ ਨੂੰ ਸਤਿਗੁਰੂ ਅੰਗਦ ਸਾਹਿਬ ਜੀ ਬਣਾ ਦਿੱਤਾ। ਮਨੁੱਖ ਨੂੰ ਪੂਰਨ ਸੰਤ ਅਤੇ ਅਨੁਪਮ ਸੂਰਮਾ ਬਣਾਉਣ ਵਾਲਾ ਮਹਾਨ ਕਾਰਜ ਨੇਪਰੇ ਚਾੜਨ ਦੀ ਖਾਤਰ ਸਰੀਰ ਅਥਵਾ ਕਾਇਆ ਉਸੇ ਵੇਲੇ ਪਲਟ ਗਈ, ਪਰ ਜੋਤ ਅਤੇ ਜੁਗਤ ਉਹੀ ਸੀ। ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਏ। ਨਿਰਧਾਰਤ ਸਮੇਂ ਤੱਕ ਨਿਰੰਤਰ ਵਰਤਦੀ ਰਹਿਣ ਵਾਲੀ ਅਲੋਕਾਰ ਕਰਾਮਾਤ ਦਾ ਆਰੰਭ ਧੁਰੋਂ ਬਣ ਕੇ ਆਏ ਸਤਿਗੁਰਾਂ ਨੇ ਆਪਣੇ ਹੱਥੀਂ ਕਰ ਦਿੱਤਾ ਸੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਦ੍ਰਿਸ਼ਟਮਾਨ ਸਰੀਰ ਆਕਾਰ ਦੀ ਪੂਜਾ ਤੋਂ ਰੋਕਿਆ ਅਥਵਾ ਦ੍ਰਿਸ਼ਟਮਾਨ ਸਰੀਰ ਪਦਾਰਥ ਪ੍ਰਤੀ ਮੋਹ ਨੂੰ ਮਨਮਤ ਫੁਰਮਾਨ ਕਰਕੇ ਮਾਇਕ ਮੋਹ ਵਿੱਚ ਫਸਣ ਦੀ ਸਦਾ ਲਈ ਮਨਾਹੀ ਕਰ ਦਿੱਤੀ। ਗੁਰਮਤ ਅਨੁਸਾਰ ਜੀਵਨ ਢਾਲਦੇ ਰਹਿ ਕੇ ਪਰਮਾਤਮਾ ਦੀਆਂ ਵਡਿਆਈਆਂ ਵਿੱਚ ਚਿੱਤ ਜੋੜੀ ਰੱਖਣ ਦੀ ਗੱਲ ਸਮਝਾਉਂਦਿਆਂ ਗੁਰਦੇਵ ਜੀ ਨੇ ਸ੍ਰੀ ਰਾਗ ਦੀ ਧੁਨ ਵਿੱਚ ਇਉਂ ਫਰਮਾਇਆ, ਨਾਮ ਸਲਾਹੀ ਰੰਗ ਸਿਉਂ ਗੁਰ ਕੈ ਸ਼ਬਦ ਸੰਤੋਖ, ਜੋ ਦੀਸੈ ਸੋ ਚੱਲ ਸੀ
ਕੂੜਾ ਮੂਹ ਨਾ ਵੇਖ, ਵਾਟ ਵਟਾਊ ਆਇਆ ਨਿਤ ਚੱਲਦਾ ਸਾਥ ਦੇਖ। ਅੰਨਾ ਆਕਾਠ। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਹਾਂ ਕੋ ਕੀਜੈ, ਜੇ ਆਤਮ ਕੋ ਸੁਖ ਸੁਖ ਨਿਤ ਲੋੜੋ, ਤਾਂ ਸਤਿਗੁਰ ਸ਼ਰਨ ਭਵੀ ਜੈ, ਜੇ ਵਡਭਾਗ ਹੋਏ ਅਤ ਨਿਕਾ, ਤਾਂ ਗੁਰਮਤਿ ਨਾਮ ਦ੍ਰਿੜੀ ਜੈ, ਸਭ ਮਾਇਆ ਮੋਹ ਬਿਖਮ ਜਗ ਤਰੀਐ, ਸਹਿਜੇ ਹਰ ਰਸ ਪੀ ਜੈ। ਪੰਨਾ 1326। ਅਰਥ, ਇਹ ਸੰਤ ਜਨੋ, ਹੇ ਭਰਾਵੋ, ਗੁਰੂ ਨੇ ਆਪਣੀ ਬਾਂਹ ਉੱਚੀ ਕੀਤੀ ਹੋਈ ਹੈ ਤੇ ਕੂਕ ਰਿਹਾ ਹੈ, ਉਸਦੀ ਗੱਲ ਧਿਆਨ ਨਾਲ ਸੁਣੋ। ਹੇ ਸੰਤ ਜਨੋ, ਜੇ ਤੁਸੀਂ ਆਪਣੀ ਜਿੰਦ ਵਾਸਤੇ ਸਦਾ ਦਾ ਸੁੱਖ ਚਾਹੁੰਦੇ ਹੋ, ਤਾਂ ਗੁਰੂ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ। ਹੇ ਭਾਈ, ਜੇ ਕਿਸੇ ਮਨੁੱਖ ਦੀ ਵੱਡੀ ਚੰਗੀ ਕਿਸਮਤ ਹੋਵੇ, ਤਾਂ ਉਹ ਗੁਰੂ ਦੀ ਮੱਤ ਲੈ ਕੇ ਆਪਣੇ ਅੰਦਰ ਪਰਮਾਤਮਾ ਦਾ ਨਾਮ ਪੱਕਾ ਕਰਦਾ ਹੈ। ਹੇ ਭਾਈ, ਮਾਇਆ ਦਾ ਮੋਹ, ਇਹ ਸਾਰਾ ਬੜਾ ਔਖਾ ਸੰਸਾਰ ਸਮੁੰਦਰ ਹੈ, ਨਾਮ ਦੀ ਬਰਕਤ ਨਾਲ ਇਹ ਤਰਿਆ ਜਾ ਸਕਦਾ ਹੈ। ਇਸ ਵਾਸਤੇ ਆਤਮਕ ਅਡੋਲਤਾ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਰਸ ਪੀਣਾ ਚਾਹੀਦਾ ਹੈ। ਸਦੀਵੀ ਸੁੱਖਾਂ ਨਾਲ ਜੋੜ ਦੇਣ ਵਾਲਾ ਵਡਮੁੱਲਾ ਉਪਦੇਸ਼, ਜੋ ਅਜਿਹੀ ਮਿੱਠੀ ਕਰੁਣਾਮਈ ਪੁਕਾਰ ਦੇ ਰੂਪ ਵਿੱਚ ਸਾਡੇ ਸਮਰੱਥ ਸਤਿਗੁਰਾਂ ਵੱਲੋਂ ਸਾਨੂੰ ਵਾਜਾਂ ਮਾਰ ਮਾਰ ਕੇ ਸਮਝਾਇਆ ਗਿਆ, ਪਰ ਸਾਡੇ ਸਿਰ 'ਤੇ ਮਨ ਨੂੰ ਸ਼ੈਤਾਨ ਸਵਾਰ ਹੋ ਚੁੱਕਾ ਹੋਇਆ ਹੈ। ਫਰੀਦਾ ਕੁਕੇਂਦਿਆਂ ਝਾਂਗੇਂਦਿਆਂ ਮਤੀ ਦੇਂਦਿਆਂ ਨਿਤ, ਜੋ ਸ਼ੈਤਾਨ ਵਿੰਝਾਇਆ ਸੇ ਕਿਤ ਫਿਰੇ ਚਿੱਤ। ਪੰਨਾ 1378। ਪ੍ਰੋਹਤਵਾਦੀ ਸ਼ੈਤਾਨੀਅਤ ਦੇ ਅਸੀਂ ਅਜਿਹੇ ਕਾਬੂ ਆ ਗਏ ਹਾਂ ਕਿ ਅਸਾਂ ਉਸਦੀ ਮਨਮਤ ਨੂੰ ਅਸਲੀ ਗੁਰਮਤ ਮੰਨ ਲਿਆ। ਇਸ ਕਥਨ ਦੀ ਪੂਰੀ ਅਸਲੀਅਤ ਸਮਝਣ ਲਈ ਪੜ੍ਹੋ ਇਸ ਪੁਸਤਕ ਮਾਲਾ ਵਿਪਰਨ ਕੀ ਰੀਤ ਤੋਂ ਸੱਚ ਦਾ ਮਾਰਗ ਦੇ ਪਹਿਲੇ 6 ਭਾਗ। ਇੱਥੇ ਹੀ ਬਸ ਨਹੀਂ, ਆਪਣੇ ਪ੍ਰੋਹਤ ਜੀ ਦੀ ਮਾਇਆ ਜਾਲ ਰੂਪੀ ਜਿੱਲਣ ਵਿੱਚ ਨੱਕ ਤਾਈਂ ਅਜਿਹੇ ਡੁੱਬੇ ਕਿ ਸਰਬੰਸਦਾਨੀ ਅਤੇ ਭੁੱਲ ਦਸ਼ਮੇਸ਼ ਜੀ ਨੂੰ ਵੱਡੇ ਭੁੱਲੜ ਸਿੱਧ ਕਰੀ ਰੱਖਣ ਵਿੱਚ ਅਸਾਂ ਅਲੋਕਾਰ ਗੁਰੂ ਸੇਵਾ ਮੰਨ ਲਈ। ਅਸਾਂ ਤਾਂ ਸਗੋਂ ਗੁਰੂ ਗ੍ਰੰਥ ਸਾਹਿਬ ਰੂਪ ਸਤਿਗੁਰੂ ਨਾਨਕ ਸਾਹਿਬ ਜੀ ਦੇ ਵਜੂਦ ਨੂੰ ਹੀ ਆਪਣੀ ਆਮਦਨ ਅਥਵਾ ਵਪਾਰ ਦਾ ਸਾਧਨ ਬਣਾ ਲਿਆ ਹੋਇਆ ਹੈ। ਸਤਿਗੁਰੂ ਜੀ ਦੇ ਸਰੂਪ ਤੋਂ ਕਈ ਕਈ ਵਿਧੀਆਂ ਵਾਲੇ ਪਾਠਾਂ, ਅਖੰਡ ਪਾਠ, ਅਤੀ ਪਾਠ, ਸੰਪਟ ਪਾਠ, ਸਪਤਾਹਿਕ ਪਾਠ ਆਦਿਕ ਦੀ ਪਹਿਲਾਂ ਬੁੱਕ ਕਰਾਈ ਦੀ ਫੀਸ, ਚੜ੍ਹਤ ਵਿੱਚ ਨਿਰੰਤਰ ਪੁੱਜ ਰਹੇ ਰੁਮਾਲਿਆਂ ਆਦਿ ਦੀ ਮੁੜ ਮੁੜ ਦੁਕਾਨਾਂ 'ਤੇ ਵੇਚਦੇ ਰਹਿਣ ਦੀ ਆਮਦਨ, ਰੌਲਾਂ ਲਾਉਣ ਦੀ ਫੀਸ ਆਦਿ, ਸਭ ਤੋਂ ਵੱਡਾ ਉਪੱਧਰ ਕੀਤੇ ਕਿਰਾਏ ਪਾਠ ਵੇਚਣ ਦੀ ਆਮਦਨ, ਜੋ ਕੁਝ ਅਸੀਂ ਆਪਣੇ ਪਰਮ ਪਿਆਰੇ ਸਤਿਗੁਰਾਂ ਦੇ ਪਾਵਨ ਵਜੂਦ ਨਾਲ ਕਰ ਰਹੇ ਹਾਂ, ਜੇ ਕਦੇ ਇਹੀ ਕੁਝ ਭਗਵਾਨ ਪਰਸਰਾਮ ਨਾਲ ਕਰ ਬੈਠਦੇ ਤਾਂ 21 ਕੁਲਾਂ ਦੀ ਥਾਂ 42 ਕੁਲਾਂ ਦੇ ਲਹੂ ਨਾਲ ਤਰਪਣ ਕਰਕੇ ਵੀ ਸਬਰ ਨਹੀਂ ਸੀ ਕੀਤਾ ਜਾਣਾ। ਸਤਿਗੁਰੂ ਨਾਨਕ ਸਾਹਿਬ ਜੀਓ, ਤੁਸੀਂ ਧੰਨ ਹੋ ਜੋ ਸਾਨੂੰ ਸੁਧਰ ਜਾਣ ਦਾ ਮੌਕਾ ਨਿਰੰਤਰ ਬਖਸ਼ਿਸ਼ ਕਰੀ ਜਾ ਰਹੇ ਹੋ। ਕਦੇ ਅਸਾਂ ਆਪਣੜੇ ਗਰੀਬਾਨ ਵਿੱਚ ਸਿਰ ਨੀਵਾਂ ਕਰਕੇ ਇਹ ਨਹੀਂ ਵਿਚਾਰਿਆ ਕਿ ਬਾਹਰੀ ਅੱਖੀਆਂ ਨਾਲ ਸਤਿਗੁਰਾਂ ਦੇ ਦਰਸ਼ਨਾਂ ਦੀ, ਗੁਰਮਤ ਵਿਰੋਧੀ ਲਾਲਸਾ ਦੀ ਪੂਰਤੀ ਦੀ ਮੂਰਖ ਧੁਨ ਵਿੱਚ ਅਭੁੱਲ ਦਸ਼ਮੇਸ਼ ਜੀ ਦੇ ਪਾਵਨ ਪਵਿੱਤਰ ਨਾਮਣੇ ਨਾਲ ਅਸਾਂ ਕਿਤੇ ਗੁਰਮਤ ਵਿਰੋਧੀ ਵੱਡੀ ਹਾਨੀਕਾਰਕ ਭੁੱਲ ਤਾਂ ਨਹੀਂ ਮੜਲੀ ਹੋਈ। ਇਸ ਪੁਸਤਕ ਮਾਲਾ ਵਿਪਰਨ ਕੀ ਰੀਤ ਤੋਂ ਸੱਚ ਦੇ ਮਾਰਗ ਦੇ ਲਗਭਗ ਸਾਰਿਆਂ ਭਾਗਾਂ ਵਿੱਚ ਕਈ ਵਾਰੀ ਲਿਖਿਆ ਜਾ ਚੁੱਕਿਆ ਹੈ ਕਿ ਤਕਰੀਬਨ 1723 ਤੋਂ ਹੀ ਖਾਲਸਾ ਪੰਥ ਦੇ ਪਰਮ ਅਸਥਾਨਾਂ ਦਾ, ਭਾਵ ਸਤਿਗੁਰੂ ਨਾਨਕ ਸਾਹਿਬ ਜੀ ਦੀਆਂ ਧਰਮਸ਼ਾਲਾਂ ਦਾ ਸੰਚਾਲਕ ਸਾਡਾ ਧਾਰਮਿਕ ਆਗੂ ਉਹ ਆ ਬਣਿਆ ਸੀ ਜਿਹੜਾ ਸਾਡੀ ਅਡਰੀ ਹੋਣ ਦਾ ਸਭ ਤੋਂ ਵੱਡਾ ਦੁਖੀ ਸੀ। ਉਦਾਸੀ ਨਿਰਮਲਾ ਮਹੰਤ ਨਾਮਕ ਸੰਪਰਦਾਇਆ ਰੂਪੀ ਪ੍ਰਹੁਤ ਸਿੱਖ ਪੰਥ ਦਾ ਅੰਗ, ਸਾਡਾ ਵੱਡਾ ਸਲਾਹਕਾਰ, ਸਾਡੇ ਹਿਤੈਸ਼ੀ ਦੇ ਰੂਪ ਵਿੱਚ ਸਾਨੂੰ ਗੁਰਮਤ ਸਿਖਾਉਣ ਦਾ ਜ਼ਿੰਮੇਵਾਰ ਆ ਬਣਿਆ। ਪਰਲੇ ਦਰਜੇ ਦੇ ਇਸ ਸ਼ਾਤਰ ਨੇ ਗੁਰਮਤ ਵਿਰੋਧੀ ਵੇਦ ਪੁਰਾਣ ਕਰੀਤਾਂ ਸਾਡੇ ਧਰਮ ਦਾ ਅੰਗ ਬਣਾ ਦਿੱਤੀਆਂ। ਸਿੱਖੀ ਸਰੂਪ ਵਾਲੇ ਲਗਭਗ ਸਾਰੇ ਲਿਖਾਰੀਆਂ ਨੇ ਅਥਵਾ ਸ਼੍ਰੋਮਣੀ ਜਥੇਦਾਰ ਸਿੰਘ ਸਾਹਿਬ ਨੇ ਇਹਨਾਂ ਭੇਖੀ ਪੰਥ ਵਿਰੋਧੀਆਂ ਨੂੰ ਪੰਥ ਦੇ ਸੱਚੇ ਹਿਤੈਸ਼ੀ ਅਤੇ ਕੇਵਲ ਮਾਤਰ ਗੁਰਮਤ ਦੇ ਗਿਆਤਾ ਲਿਖਣਾ ਅਤੇ ਪ੍ਰਚਾਰਨਾ ਆਰੰਭ ਕਰ ਦਿੱਤਾ। ਡੇਰਾਵਾਦੀਏ ਇਹਨਾਂ ਕੁਟਲ ਪੰਥੀਆਂ ਨੇ ਜਿਹੜੀ ਵੀ ਗੁਰਮਤ ਵਿਰੋਧੀ ਅਤੇ ਪੰਥ ਲਈ ਘਾਤਕ ਸਿੱਟਿਆਂ ਵਾਲੀ ਮਰਜ਼ਾਦਾ ਬਣਾਈ, ਉਸ ਨੂੰ ਅਸਾਂ ਗੁਰਬਾਣੀ ਤੋਂ ਅਗਿਆਨੀਆਂ ਨੇ
असली गुरमत मर्यादा मान लिया। दशमेह जी दे शरीरिक दर्शना दी गुरमत विरोधी अंतम मंग, वह भी नव जन्मे प्यारे बेटे खालसा जी की जबानी। इस विच शक नहीं कि हर वस्तु नू अखियां नाल वेखण दी लालसा मनुख दे अंदर जन्म तो है, पर परमात्मा दे साक्षात दर्शना दी जिन्नी डूंगी लालसा दा बीज जिस विधि विधान द्वारा अते सफलता नाल बिपर जी ने समुचे भारतीयां दे मना विच बीजिया, उस दी होर मिसाल मिलनी मुश्किल है। सतगुरु नानक जी ने 200 साल दी करड़ी कारणा नाल दृढ़ कराई सिख्या अते इस प्रथाए लिखे बेअंत गुरु बाणी फरमान चलाक बहरूपीए धार्मिक आगू दियाँ झूठ कहानियां ने सब निसफल कर दिखाए। शब्द गुरु की गल भुल भुला के असी सतगुरों के साक्षात दर्शना की तृष्णा सागर विच गोते खाण लग पे। सतगुरु नानक साहब जी की उपरोक्त सदीवी सच वाली अंतम सिख्या भुल भुला के असी कथित तौर पर दशमेह जी को अंतम मंग ये लै बैठे कि जे उन्हां दे शरीरक दर्शन करने लोचिए तां कित्थों करांगे। वो दुखदाई गाथा दा कल्पत चित्र। प्यारे गुरसिखो, खालसा पंथ दे दर्शन दिदारे मेरे ही दर्शन तां हन, पर सारे पंथ दे दिदारे हुंदे रहने सौखी गल नहीं है जी। ये दया दे पुंज साडे पिता जीओ, अपने दर्शनां दी कोई सौखी विधि भी सिखा दिओ जी। पंज अमरधारी रहतवान सिंघां दे दर्शन मेरे ही दीदारे समझ लिया करने। पर हे बाजां वाले सतगुरु जीओ, जे कदे तुहाडे प्यारे सिंघ दा मन वड्डा अधीर हो जावे अते पंज रहतवान प्यारे लभण दी गल भी असंभव बन खलोवे तां तुहाडे दर्शनां दी प्राप्ति वास्ते की चारा है जी। जे कदे अजिही स्थिति बन जावे तां मेरे प्यारे सिंघ जीओ, तू केसां समेत इशनान करके नेतनेम करी अते अपने शरीर ते ककार सजा के शीशे सामने खलो जावी, तैनू तेरी सूरत विचों मेरे साक्षात दर्शन हो जाया करनगे। धन सच्चे पातशाह जीओ तुसी अते धन तुहाडी उदारता। सच्चे पातशाह जीओ ये भी दस दिओ कि असी आप जी दे बचन सुनन दी भुख किवें मिटाया करांगे जी। गुरु ग्रंथ साहिब जी बाणी दा पाठ मेरे ही बचन हन। फुटनोट, भाई संतोख सिंह जी ने श्री गुरु नानक प्रकाश ग्रंथ अध्याय 56 सफा 1237 ते श्री गुरु नानक साहब जी दे ज्योति जोत समाउण 23 सितंबर 1539 समय दे वरतांत विच लिखिया है कि जद 71 होए श्रद्धालुआं सिखां वलों सतगुरां तों पैरे विछोड़े दा सल ना झल्लिया गया तां उहनां ने वी वड्डी बेहबलता नाल शरीरक दर्शन कर सकण दी विधि दी ही मंग कीती सी। सतगुरां ने अधीर होए गुरसिखां नूं जो उपदेश दिता भाई साहब दे अपने शब्दां विच, जन करना रस बहुत सरीरा धरे बेसूरत होए अधीरा, गुरु ज्ञान कटन पिख सब ताई श्री मुख ते मृग गिरा अलाई, तन सने सब झूठो जानो क्यों बखेद इते मन ठानो, देहे मिलन बिशरण इस भांति होए दिवस पुन आवै राती, जे नर मिले शब्द के संगा रहे सदीव राच तेहें रंगा, ते नह बिशुरे बहुर कदाई ज्यों नीरे मैं नीर समाही। ये अंतम बचन कह के चौजी पातशाह जी कनात दे ओले बनी चिखा ते जा बराजे अते निज धाम नूं परत गए। उपरोक्त वार्तालाप दे अर्थां वाली कहानी दे काड़े कोटल धर्म आगू ने दशमेश जी दे मत्थे जिहड़ियां भुल्लां मड़ के खालसा पंथ नूं हंकारी बणदे रहण दा गुरमत विरोधी राह बना के ढेंदियां कलां वल दौड़ियां जांदियां साडियां करतूतां दा तमाशा वेखिया, उहनां गंभीर भुल्लां दा वेरवा इस प्रकार है। नंबर 1, शरीरक दर्शनां बारे कीती मंग दी गल सुणदिआं सार दशमेह जी ये कहना भुल गए खालसा जीओ कि तुसी भुल गए हो कि तुसी कदे सिक्खी स्थान दे जन्मदाता उस सतगुरु नानक साहब जी नूं जंगली जानवरां दी खुराक बाण लई संघले जंगल विच सुआं सुइयां छड के घरां नूं परत आए सी, जिस गुरदेव जी बारे श्री गुरु ग्रंथ साहिब जी अजे हुणे ही मैं
ਤੁਹਾਨੂੰ ਆਪਣੇ ਥਾਂ ਜਿਸ ਸਤਿਗੁਰੂ ਜੀ ਦੇ ਲੜ ਲਾ ਕੇ ਸਦੀਵੀ ਗੁਰੂ ਮੰਨਣ ਦਾ ਹੁਕਮ ਕੀਤਾ ਹੈ। ਉਸ ਦੀ ਬਾਣੀ ਸਵੱਈਏ ਮਹੱਲੇ ਪਹਿਲੇ ਕੇ ਵਿੱਚ ਲਿਖਿਆ ਹੈ ਕਿ ਸਾਰੇ ਪੁਰਾਣਕ ਅਵਤਾਰ, ਸਾਰੇ ਦੇਵੀ ਦੇਵਤੇ, ਵੱਡੇ ਵੱਡੇ ਕੁੱਲ ਰਿਸ਼ੀ ਮੁਨੀ ਆਦਿ ਸਾਰਾ ਜਗਤ ਉਹਨਾਂ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਣ ਵਿੱਚ ਸੁੱਖ ਮਾਣ ਰਹੇ ਹਨ, ਜਿਨ੍ਹਾਂ ਬਾਰੇ ਪੰਚਮ ਗੁਰੂ ਨਾਨਕ ਸਾਹਿਬ ਦਾਸ ਗੋਬਿੰਦ ਸਿੰਘ ਦੇ ਪਿਤਾਮਾ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਪਸ਼ਟ ਅਰਥਾਂ ਵਾਲੇ ਫਰਮਾਨ ਇਉਂ ਹਨ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਭਰਿਆ ਰੇ, ਪੰਨਾ 612। ਹਰ ਗੁਰ ਨਾਨਕ ਜਿਨ ਪਰਸਿਓ ਸੇ ਜਨਮ ਮਰਨ ਦੂਹ ਤੇ ਰਹਿਓ, ਪੰਨਾ 1386। ਹਰ ਗੁਰ ਨਾਨਕ ਜਿਨ ਪਰਸਿਓ ਤੇ ਬਹੁੜ ਫਿਰ ਜੋਨ ਨਾ ਆਏ, ਪੰਨਾ 1386। ਹਰ ਗੁਰ ਨਾਨਕ ਜਿਨ ਪਰਸਿਓ ਤੇ ਇਤ ਉਤ ਸਦਾ ਮੁਕਤੇ, ਪੰਨਾ 1386। ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ ਫਰਮਾਨ, ਤਿੰਨ ਕੋ ਕਿਆ ਉਪਦੇਸ਼ੀ ਹੈ ਜਿਨ ਗੁਰੂ ਨਾਨਕ ਦਿਓ, ਪਰ ਸਦਕੇ ਜਾਵਾਂ ਉਸ ਸੱਚੇ ਸਤਿਗੁਰ ਜੀ ਤੋਂ ਜਿਸ ਨੇ ਤੁਹਾਡੀ ਬੇਵਫਾਈ 'ਤੇ ਜ਼ਰਾ ਵੀ ਰੋਸ ਨਾ ਕੀਤਾ ਅਤੇ ਅਗਲੇ ਦਿਨ ਹੀ ਤੁਹਾਨੂੰ ਤੁਹਾਡੀ ਉਸ ਭੁੱਲ ਤੋਂ ਇਹ ਸਿੱਖਿਆ ਦਿੱਤੀ ਕਿ ਨਾਸ਼ਵੰਤ ਮਨੁੱਖਾ ਸਰੀਰ ਤੁਹਾਡਾ ਕੁਝ ਨਹੀਂ ਸੀ ਲੱਗਦਾ, ਕੇਵਲ ਗਿਆਨ ਗੁਣ ਦੇ ਕਾਰਨ ਤੁਸੀਂ ਸਰੀਰ ਨਾਲ ਜੁੜੇ ਰਹਿੰਦੇ ਹੋ। ਅਸਲ ਵਿੱਚ ਗਿਆਨ ਅਥਵਾ ਸ਼ਬਦ ਹੀ ਤੁਹਾਡਾ ਗੁਰੂ ਹੈ। ਪ੍ਰਥਮ ਸਤਿਗੁਰਾਂ ਨੇ ਤੁਹਾਨੂੰ ਸਮਝਾਇਆ ਸੀ ਕਿ ਕਿਉਂਕਿ ਸਾਰੇ ਦ੍ਰਿਸ਼ਟਮਾਨ ਪਦਾਰਥ ਨਾਸ਼ਵੰਤ ਹਨ, ਸੋ ਇਹਨਾਂ ਝੂਠੇ ਸਰੀਰ ਪਦਾਰਥਾਂ ਦੇ ਮੂੰਹ ਵਿੱਚ ਫਸਣ ਦਾ ਅਰਥ ਅਵਿਨਾਸ਼ੀ ਪ੍ਰਭੂ ਨਾਲੋਂ ਦੂਰੀ ਹੋਣ ਦਾ ਸਬੂਤ ਹੁੰਦਾ ਹੈ। ਨਜ਼ਰੀ ਆਵੇ ਤੇ ਸਸਿਓ ਮੋਹ, ਕਿਉਂ ਮਿਲੀਏ ਪ੍ਰਭ ਅਵਿਨਾਸ਼ੀ ਤੋਂ, ਪੰਨਾ 801। ਦਿਸਦੇ ਸਰੀਰ ਨਾਲ ਮੋਹ ਹੋਣਾ ਸਿੱਧ ਕਰਦਾ ਹੈ ਕਿ ਆਪਣੇ ਗੁਰੂ ਪ੍ਰਤੀ ਤੁਹਾਡਾ ਪਿਆਰ ਅਥਵਾ ਸਿੱਧਕ ਅਜੇ ਤੱਕ ਕੱਚਾ ਹੈ। ਫਿਰ ਵੀ ਦੱਸੋ ਕਿ ਪ੍ਰਥਮ ਸਤਿਗੁਰੂ ਜੀ ਦੇ ਅਰੋਗ ਸਰੀਰ ਨੂੰ ਤਾਂ ਤੁਸੀਂ ਸੁੰਨਸਾਨ ਥਾਵੇਂ ਜੰਗਲੀ ਦਰਿੰਦਿਆਂ ਗੋਚਰਾ ਛੱਡ ਮੁੜੇ ਸੋ, ਪਰ ਅੱਜ ਮੈਨੂੰ ਭੁੱਲ ਕੇ ਮੇਰੇ ਉਸ ਸਰੀਰ ਦੇ ਦਰਸ਼ਨਾਂ ਦੀ ਮੰਗ ਕਰ ਰਹੇ ਹੋ ਜਿਹੜਾ ਜ਼ਖਮੀ ਹੋ ਜਾਣ ਦੇ ਕਾਰਨ ਆਪਣੇ ਜਨਮ ਤੋਂ ਹੀ ਪਹਿਲਾਂ ਦੇ ਅਜਿਹੇ ਸਾਥੀ ਦਾ, ਜਿਸ ਨੇ ਇਸ ਨੂੰ ਰੀਝ ਨਾਲ ਪਾਲਿਆ ਸੀ, ਦਾ ਸਾਥ ਛੱਡ ਜਾਣ ਲਈ ਕਾਲਾ ਪਿਆ ਹੋਇਆ ਤੁਸੀਂ ਆਪਣੀਆਂ ਅੱਖਾਂ ਨਾਲ ਵੇਖ ਰਹੇ ਹੋ। ਹੇ ਮੇਰੇ ਪਿਆਰੇ ਖਾਲਸਾ ਜੀਓ, ਮੈਂ ਹੈਰਾਨ ਹਾਂ ਕਿ ਅਵਿਨਾਸ਼ੀ ਗੁਰੂ ਜੋਤ ਜੁਗਤ ਦੇ ਸਦੀਵੀ ਸਾਹ ਦੀ ਲੋਚਨਾ ਦਰਸਾਉਣੀ ਭੁੱਲ ਕੇ ਨਿਤ ਪਲਟਦੀ ਆ ਰਹੀ ਇਸ ਬੇਪ੍ਰਤੀਤੀ ਅਤੇ ਨਾਸ਼ਵੰਤ ਕਾਇਆਂ ਦੇ ਦਰਸ਼ਨਾਂ ਦੀ ਮੰਗ ਕਰਦੇ ਸਮੇਂ ਤੁਹਾਨੂੰ ਲਾਜ ਕਿਉਂ ਨਹੀਂ ਆਈ? ਜਥਾ ਜੋਤ ਉਹਾ ਜੁਗਤ ਸਾਏ ਸਹ ਕਾਇਆ ਫਿਰ ਪਲਟੀਐ, ਪੰਨਾ 966। ਅਸਾਂ ਦਸਾਂ ਨੇ ਹੀ ਬੜੀਆਂ ਘਾਲਣਾ ਘਾਲੀਆਂ, ਪਰ ਅੰਤ ਵਿੱਚ ਤੁਸਾਂ ਸਿੱਧ ਕਰ ਦਿੱਤਾ ਕਿ ਮਨੁੱਖ ਝੂਠ ਮੂੰਹ ਦਾ ਪੂਰਾ ਤਿਆਗ ਕਦੇ ਨਹੀਂ ਕਰਦਾ। ਨੰਬਰ 2, ਮੁਸਲਮਾਨ ਵੈਰੀਆਂ ਨੂੰ ਠੰਡਾ ਜਲ ਪਲਾਈ ਰੱਖਣ ਦੇ ਨਾਲ ਉਹਨਾਂ ਦੇ ਜ਼ਖਮਾਂ 'ਤੇ ਲਾਉਣ ਲਈ ਕਾਰੀ ਮਰਹਮ ਵੀ ਭਾਈ ਘਨੱਈਆ ਜੀ ਨੂੰ ਬਖਸ਼ਿਸ਼ ਕਰ ਦੇਣ ਵਾਲੇ ਦਸ਼ਮੇਸ਼ ਜੀ ਦੇ ਪਾਵਨ ਨਾਮਣੇ ਨਾਲ ਏਡੀ ਤੰਗ ਦਿਲੀ ਦਰਸਾਉਣ ਵਾਲੇ ਬਚਨ ਮੜਨ ਵਾਲਿਓ, ਹੁਣ ਇਹ ਵੀ ਸਮਝਾ ਦਿਓ ਕਿ ਬਿਨਾਂ ਕਿਸੇ ਵਿਤਕਰੇ ਦੇ ਸਰਬੱਤ ਨਾਲ ਪਿਆਰ ਬਣਾਈ ਰੱਖਣ ਦੇ ਇਸ ਗੁਰੂ ਉਪਦੇਸ਼ ਬਾਰੇ ਤੁਹਾਡਾ ਕੀ ਵਿਚਾਰ ਹੈ? ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਬੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ, ਪੰਨਾ 594। ਇਸੇ ਜਾਮੇ ਨਾਲ ਜੁੜੇ ਉਪਦੇਸ਼ ਮਾਣਸ ਕੀ ਜਾਤ ਸਭ ਏਕੇ ਪਹਿਚਾਣਬੋ ਨੂੰ ਵੀ ਝਟਪਟ ਭੁੱਲ ਗਏ। ਆਪਣੇ ਪਹਿਲੇ ਸਰੂਪਾਂ ਵਿਚਲੇ ਬੇਅੰਤ ਗੁਰੂ ਸ਼ਬਦਾਂ ਵਿੱਚੋਂ ਕੇਵਲ ਉਦਾਹਰਣ ਵਜੋਂ ਹੇਠਾਂ ਲਿਖੇ ਸਰਬ ਸਾਂਝੇ ਉਪਦੇਸ਼ ਦੀ ਵਿਸ਼ਾਲਤਾ ਵੀ ਦਸਮ ਸਤਿਗੁਰੂ ਨਾਨਕ ਸਾਹਿਬ ਜੀ ਕੀ ਭੁੱਲ ਭੁਲਾ ਬੈਠੇ ਸਨ। ਕਾਇਆ ਕਾਗਦ ਮਨ ਪ੍ਰਵਾਣਾ, ਸਿਰਕੇ ਲੇਖ ਨਾ ਪੜੇ ਏਆਣਾ, ਦਰਗਾ ਪੜੀਐ ਤੀਨੇ ਲੇਖ, ਖੋਟਾ ਕਾਮਨਾ ਆਵੇ ਵੇਖ, ਨਾਨਕ ਜੇ ਵਿੱਚ ਰੁੱਪਾ ਹੋਏ, ਖਰਾ ਖਰਾ ਆਖੇ ਸਭ ਕੋਈ ਰਹਾਓ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਧ, ਸੋ ਜੋਗੀ ਜੋ ਜੁਗਤ ਪਛਾਣੇ, ਗੁਰਪ੍ਰਸਾਦੀ ਇੱਕੋ ਜਾਣੇ, ਕਾਜੀ ਸੋ ਜੋ ਉਲਟੀ ਕਰੇ, ਗੁਰਪ੍ਰਸਾਦੀ ਜੀਵਤ ਮਰੇ, ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ, ਆਪ ਤਰੇ ਸਗਲੇ ਕੁਲ ਤਾਰੇ, ਦਾਨ ਸੰਬੰਧ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ, ਪੜਿਆ ਬੂਝੈ ਸੋ ਪ੍ਰਵਾਨ,
जैसे दरगाह का निशान, पन्ना 662। अंडज जेरज सेतज उत्पज साव वर्ण रूप जी जंत उपैया साधु शरण परेसो उभरे खत्री ब्राह्मण शूद वैस चंडाल चंडैया। पन्ना 835। अर्थ है भाई, अंडिया विचों जमण वाले, जोर विचों पैदा होण वाले, मुड़के विचों जमण वाले, धरती विचों फुटण वाले, ये सारे अनेकां रूपां रंगां दे जी जंत परमात्मा ने पैदा किए हुए हैं। इन्हां विचों जिहड़ा जीव गुरु की शरण आ पैंदा है, वह संसार समुंदर तो बच निकलता है। चाहे वह खत्री है, चाहे ब्राह्मण है, चाहे शूद्र है, चाहे वैश है, चाहे महाचंडाल है। बीज मंत्र सर्ब को ज्ञान, चहों वरना मैं जपे को नाम। पन्ना 274। अर्थ, ब्राह्मण खत्री वैश शूद्र चारे ही जातियां विचों कोई भी मनुख प्रभु का नाम जप के वेख ले, नाम होर सब मंत्रा का मुढ़ मंत्र है अते सब का ज्ञान दाता है। खत्री ब्राह्मण शूद वैश उपदेश चो वरना को सांझा। पन्ना 747। रुख दे अथवा धरती दे धीरज गुण नूं मात देण वाली सहनशीलता दे मालक कई सूरजा जिन्हें तेज वाले दसम सतगुरु जी बिना वितकरे दे वैरी सज्जन चंगे माड़े सरबत नाल एक सार प्यार वालियां अपनी दैवी वडियाइयां भी की भुल गए सन। श्री गुरु ग्रंथ साहिब जी की पुनर्स्थापना करके गुरियाई की सदीमी मालकी सौंपण वाले सुजान सतगुरां नूं इस दुखदाई हद तक भुलक्कड़ दर्शाया जा रहा है कि शरीरक दर्शनां दी मंग कीते जाण ते ओह अग्ञानियां वांग गुरमत दे आशे की खंडना करन वाले गुरसिखां दा ध्यान गुरमिर संग सदा है नाले सिमर सिमर तिस सता संभाले। पन्ना 394। पावन गुरु बाणी फरमान वाल भी ना दिवा सके। ये सोचना भी पाप है कि सीस भी अपना ना समझण वाले महात्यागी गुरमुखा ने दशमेश जी तो गुरमत विरोधी अजही मंग कदे कीती होवेगी। पीढ़ी दर पीढ़ी 200 साल तो वधीक समा सतगुरां दे पांच भूतक शरीर की छत्र छाया हेठ रहण वाले गुरमुख प्यारे जिन्हां ने अपना जीवन गुरु बाणी अनुसार ढाल लिया होया सी सतगुरु जी दे दर्शन अते परसन निरंतर करी रखने गिज चुके हुए सन। आओ अज असी भी अपने हाजरा हजूर गुरदेव जी तो दर्शन अते परसन करते रहण दा विधि विधान सिख लईए अते सतगुरां दे दर्शनां दी सदीवी शोभ प्राप्त करते रहन योग बन जाइए। अंतर प्रेम प्राप्त दर्शन गुरबाणी स्यों प्रीत सुपरसन एहनस निर्मल ज्योत सबाई घट दीपक गुरमुख जाता है। भोजन ज्ञान महारस मीठा जिन चाख्या तिन दर्शन डीठा दर्शन देख मिलै बैरागी मन मनसा मार समाता है। पन्ना 1032। अर्थ, जिस मनुख दे हिरदे विच गुरु की कृपा द्वारा परमात्मा पति प्रेम बन गया उस नूं परमात्मा दे दिदारे प्राप्त हो गए। जिस दी प्रीत गुरु की बाणी नाल बन गई उस नूं मानो परमात्मा की शोभ प्राप्त हो गई, क्योंकि उस नूं सारी लुकाई विच प्रभु की पवित्र जोत व्यापक प्रतख दिस पैंदी है। गुरु की मत अनुसार जीवन ढाल लैण नाल उस नूं अपने हिरदे विच रात दिन ज्ञान का दीवा जगदा दिसदा है। गुरु की राही मिलिया परमात्मा का ज्ञान एक ऐसी आत्मक खुराक है जो मिठी है ते बहुत सुवादली है। जिसने ये सुवाद चख लिया उसने मनो परमात्मा का दीदार कर लिया। जेड़े मनुख गुरु की राही प्रभु के अजिहे दर्शन करके उसके चरणों में जुड़ते हैं उन्हों का मन उस विच लीन हो जाता है। दशमेश जी का उपदेश अपने पितामा सतगुरु नानक जी वाला ही होना सी। ऊपर बने आकाश तले धर सुहती दह दिस चमके बिजल मुख को जुहती खोजत फिरू विदेश पियो कत पाइए हर हां जे मस्तक होवे भाग ता दर्स समाइए। पन्ना 1362। अर्थ, उतां सूरज चंद तारिया आदक नाल आकाश फबरिया है। हेठ झाती मारीे तां पहाड़ दरिया समुंदर अते बेअंत प्रकार की हरियावल नाल धरती सजी हुई है। दसी पासी उसकी जोत रूप बिजली चमकदी मूँह ते लिशका मार रही है।
ਰੱਬੀ ਜੋਤ ਦਾ ਸੋਹਣਾ ਸਰੂਪ ਹੈ, ਪਰ ਤੁਸੀਂ ਇਹ ਖਾਲਸਾ ਜੀਓ ਉਸ ਦੇ ਇਸ ਸੋਹਣੇ ਸਰਗੁਣ ਸਰੂਪ ਵਿੱਚ ਲੀਨ ਰਹਿਣਾ ਭੁੱਲ ਕੇ ਮੇਰੇ ਨਾਸ਼ਵੰਤ ਕੇਵਲ ਝੂਠ ਹੀ ਝੂਠ ਦੇ ਦਰਸ਼ਨਾਂ ਦੀ ਲੋਚਨਾ ਕਰ ਰਹੇ ਹੋ। ਜਿਵੇਂ ਹੋਰ ਲੋਕ ਪਰਦੇਸੀ ਭਟਕਦੇ ਉਸ ਨੂੰ ਜੰਗਲਾਂ ਆਦਿਕ ਵਿੱਚ ਲੱਭਦੇ ਫਿਰਦੇ ਹਨ, ਸਾਡੀ ਏਡੀ ਲੰਬੀ ਘਾਲਣਾ ਨਾਲ ਅਜੇ ਤੁਹਾਡੇ ਮੱਥੇ ਦੇ ਭਾਗ ਨਹੀਂ ਜਾਗੇ। ਫਿਰ ਸਬਰ ਕਰੋ, ਜਦੋਂ ਮੱਥੇ ਦੇ ਭਾਗ ਜਾਗ ਪਏ ਤਾਂ ਤੁਹਾਨੂੰ ਹਰ ਪਾਸੇ ਉਹ ਆਪ ਹੀ ਆਪ ਦਿਸਣ ਲੱਗ ਪੈਣਾ ਹੈ। ਉਹੀ ਤਾਂ ਹੈ ਮੇਰਾ ਅਸਲੀ ਸਰੂਪ। ਇਹ ਮੇਰੇ ਪਿਆਰੇ ਸਿੱਖੋ, ਉਸੇ ਵਿੱਚ ਲੀਨ ਰਹਿਣਾ ਸਿੱਖੋ। ਦਰਸ਼ਨ ਪ੍ਰਾਪਤ ਦਾ ਜਿਹੜਾ ਵੱਲ ਤੁਹਾਨੂੰ ਮੈਂ ਪੰਜਵੇਂ ਸਰੂਪ ਵਿੱਚ ਸਿਖਾਇਆ ਸੀ, ਆਓ ਜਾਣ ਲੱਗਾ ਫਿਰ ਉਸੇ ਅਸਲ ਸੱਚ ਦੇ ਦਰਸ਼ਨ ਕਰਨੇ ਸਿਖਾਉਂਦਾ ਜਾਵਾਂ। ਏਕ ਪਿਤਾ ਏਕ ਸਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਸੁਣ ਮੀਤਾ ਜਿਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦਿਹੋ ਦਿਖਾਈ। ਸੁਣ ਮੀਤਾ ਧੂਰੀ ਕਉ ਬਲ ਜਾਈ, ਇਹ ਮਨ ਤੇਰਾ ਭਾਈ ਰਹਾਉ, ਪਾਮ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਕੂ ਦੇਸਾਂ। ਸੁਣ ਮੀਤਾ ਹੋ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦਿਹੋ ਉਪਦੇਸਾ, ਮਾਣ ਨਾ ਕੀਜੈ ਸ਼ਰਨ ਭਰੀ ਜੈ, ਕਰੇ ਸੋ ਭਲਾ ਮਨਾਈਐ। ਸੁਣ ਮੀਤਾ ਜੀਓ ਪਿੰਡ ਸਭ ਧਨ ਅਰਪੀਜੈ, ਇਉਂ ਦਰਸ਼ਨ ਹਰ ਜੀਓ ਪਾਈਐ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ ਜਨ ਨਾਨਕ ਕੋ, ਗੁਰ ਕਿਰਪਾ ਧਾਰੀ ਸਭ ਅਕੁਲ ਨਿਰੰਜਨ ਡੀਠਾ। ਪੰਨਾ 611। ਹਰ ਥਾਂ ਹਰ ਪਾਸੇ ਹਰ ਸਮੇਂ ਉਸੇ ਪਿਆਰੇ ਰੱਬ ਜੀ ਦੇ ਦਰਸ਼ਨ ਦਿਦਾਰੇ ਕਰਨ ਦੀ ਜਾਚ ਆ ਜਾਣੀ ਹੀ ਗੁਰਦੇਵ ਜੀ ਦੇ 15ਵੀਂ ਸਦੀ ਤੋਂ ਆਰੰਭ ਹੋ ਕੇ 1708 ਤੱਕ ਦੇ ਉਪਦੇਸ਼ ਦਾ ਨਿਚੋੜ ਹੈ। ਲੇਖਾ ਜੋਗਾ, ਇੱਕ ਪਾਸੇ ਅਸੀਂ ਦਸ਼ਮੇਸ਼ ਜੀ ਨੂੰ ਖਾਲਸਾ ਪੰਥ ਦੇ ਜਨਮਦਾਤਾ ਕਹਿ ਰਹੇ ਹਾਂ ਅਤੇ ਦੂਜੇ ਪਾਸੇ ਨਾਲ ਹੀ ਅਸੀਂ ਉਹਨਾਂ ਦੇ ਪਾਵਨ ਨਾਮਨੇ ਨਾਲ ਭਿਆਨਕ ਹੱਦ ਤੱਕ ਹਾਨੀਕਾਰਕ ਗੁਰਮਤ ਵਿਰੋਧੀ ਅਜਿਹੀਆਂ ਭੁੱਲਾਂ ਮੜੀ ਜਾਣੀਆਂ, ਝੱਲ ਲੈਣੀਆਂ ਸਤਿਗੁਰਾਂ ਪ੍ਰਤੀ ਸ਼ਰਧਾ ਮੇਤ ਲਈ, ਜਿਸ ਤੋਂ ਗੁਰੂ ਪੰਥ ਦੀ ਪਰਮੇਸ਼ਰ ਤੋਂ ਦੂਰੀ ਬਣਦੀ ਜਾਣੀ ਸੀ। ਖਾਲਸਾ ਜੀ ਅਸ਼ੋਪਲੇ ਹੀ ਉਸ ਦੁਖਦਾਈ ਹਉਮੈ ਰੋਗ ਦੇ ਰੋਗੀ ਬਣਦੇ ਗਏ ਜਿਸ ਬਾਰੇ ਦਸਮ ਗੁਰੂ ਨਾਨਕ ਜੀ ਨੇ ਆਪਣੇ ਪਹਿਲੇ ਸਰੂਪਾਂ ਸਮੇਂ ਸਾਡੀ ਅਗਵਾਈ ਲਈ ਇਉਂ ਦੇ ਬੇਅੰਤ ਫੁਰਮਾਨ ਅੰਕਿਤ ਕੀਤੇ ਹੋਏ ਹਨ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਪੰਨਾ 650। ਪਰਮਾਤਮਾ ਨੂੰ ਭੁੱਲ ਜਾਣ ਦਾ ਅਰਥ ਹੈ ਕਈ ਰੋਗਾਂ ਦਾ ਰੋਗੀ ਹੋ ਜਾਣਾ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਪੰਨਾ 135। ਹਉਮੈ ਤਾਂ ਆਪ ਦੀਰਘ ਰੋਗ ਹੈ, ਹਉਮੈ ਜਗਤ ਦੁੱਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀਂ। ਪੰਨਾ 603। ਨੰਬਰ 4। ਹਉਮੈ ਵੱਡਾ ਰੋਗ ਹੈ, ਭਾਏ ਦੂਜੇ ਕਰਮ ਕਮਾਏ, ਨਾਨਕ ਮਨਮੁਖ ਜੀਵਦਿਆਂ ਮੂਏ, ਹਰ ਵਿਸਰਿਆਂ ਦੁੱਖ ਪਾਏ। ਪੰਨਾ 599। ਗੁਰਬਾਣੀ ਦੀ ਕਸਵੱਟੀ ਤੋਂ ਸਿੱਧ ਹੋਇਆ ਹੈ ਕਿ ਦਰਸ਼ਨਾਂ ਪ੍ਰਤੀ ਪੰਥ ਵਿੱਚ ਪ੍ਰਚਲਿਤ ਉਪਰੋਕਤ ਵਿਸ਼ਵਾਸ ਗੁਰਮਤ ਵਿਰੋਧੀ ਹੈ। ਗੁਰਮਤ ਵਿਰੋਧੀ ਕਿਸੇ ਵੀ ਕਰਮ ਨੂੰ ਸਤਿਗੁਰਾਂ ਨੇ ਕਿਸੇ ਸਮੇਂ ਵੀ ਪਸੰਦ ਨਹੀਂ ਕੀਤਾ। ਜਿਸ ਕਰਮ ਤੋਂ ਸਾਡੇ ਗੁਰੂ ਪਰਮੇਸ਼ਰ ਜੀ ਪ੍ਰਸੰਨ ਨਹੀਂ ਹਨ, ਉਸ ਕਰਮ ਤੋਂ ਕਿਸੇ ਲਾਭ ਦੀ ਪ੍ਰਾਪਤੀ ਦਾ ਭਰੋਸਾ ਕੋਈ ਪੰਥ ਵੈਰੀ ਹੀ ਦਿਵਾ ਸਕਦਾ ਹੈ। ਪੰਥ ਨੂੰ ਵੀ ਸਾਵੀਂ ਗੁਰਿਆਈ ਮਿਲੀ ਹੋਣ ਵਾਲੇ ਵਿਸ਼ਵਾਸ ਦਾ ਹੀ ਨਤੀਜਾ ਹੈ ਕਿ ਖਿਮਾ, ਧੀਰਜ, ਸਹਿਣਸ਼ੀਲਤਾ, ਪਰਸਪਰ ਪਿਆਰ, ਕਰਨੀ ਕਹਿਣੀ ਦੇ ਸੂਰੇ, ਤਿਆਗ ਆਦਿ ਸ਼ੁਭ ਗੁਣਾਂ ਤੋਂ ਅਸੀਂ ਪੰਥਕ ਤੌਰ 'ਤੇ ਸੱਖਣੇ ਹਾਂ ਅਤੇ ਵਿਅਕਤੀਗਤ ਤੌਰ 'ਤੇ ਕਿਸੇ ਵਿਰਲੇ ਗੁਰਮੁਖ ਨੂੰ ਛੱਡ ਕੇ ਪੂਰਨ ਤੌਰ 'ਤੇ ਅਕਿਰਤਕਣ ਅਤੇ ਬੇਪ੍ਰਤੀਤੇ ਬਣ ਚੁੱਕੇ ਹਾਂ। ਸ਼ੀਸ਼ੇ ਸਾਹਮਣੇ ਖਲੋਣ ਨਾਲ ਦਸ਼ਮੇਹ ਜੀ ਬਣ ਬੈਠਣ ਵਾਲੀ ਬਿਮਾਰੀ ਨੇ ਕਿਸੇ ਵੀਰ ਭੈਣ ਨੂੰ ਗੁਰੂ ਫਤਿਹ ਬੁਲਾਉਣ ਜੋਗਾ ਨਹੀਂ ਛੱਡਿਆ। ਗੁਰੂ ਬਣ ਬੈਠਣ ਦੇ ਹੀ ਭਰਮ ਦੀ ਕਿਰਪਾ ਹੈ ਕਿ ਅਸੀਂ ਸਤਿਗੁਰਾਂ ਦੇ ਦਰਬਾਰ ਵਿੱਚ ਆਪਣੇ ਗੁਰੂ ਭਾਈਆਂ ਨਾਲ ਗਾਲੀ ਗਲੋਚ ਕੇਸੋ ਕੇਸੀ ਅਥਵਾ ਇਸ ਤੋਂ ਇੰਨਾ ਅੱਗੇ ਲੰਘ ਤੁਰਦੇ ਹਾਂ ਕਿ ਪੁਲਿਸ ਸਾਨੂੰ ਨੂੜ ਖੜਨ ਲਈ ਜੁੱਤੀਆਂ ਸਮੇਤ ਦਗੜ ਦਗੜ ਕਰਦੀ ਦਰਬਾਰ ਹਾਲ 'ਤੇ ਕਾਗਜ਼ ਆ ਬਣਦੀ ਹੈ। ਸਾਡੀ ਮਨ ਦੀ ਹਾਲਤ ਦੀਆਂ ਅਖਬਾਰਾਂ ਵਿੱਚ ਛਪਦੀਆਂ ਤਸਵੀਰਾਂ ਸਾਨੂੰ ਜਗਤ ਵਿੱਚ ਭੰਡ ਰਹੀਆਂ ਹੁੰਦੀਆਂ ਹਨ। ਵੱਡੀ ਬਦਕਿਸਮਤੀ ਵਾਲੀ ਸਥਿਤੀ ਉਸ ਵੇਲੇ ਬਣ ਰਹੀ ਹੁੰਦੀ ਹੈ ਜਦੋਂ ਸ਼ਰਮ ਨਾਲ ਡੁੱਬ ਮਰਨ ਲਈ ਚੁੜੀ ਭਰ ਜਲ ਲੱਭਣ ਦੀ ਥਾਂ ਅਸੀਂ ਭੰਗੜੇ ਪਾ ਰਹੇ ਹੁੰਦੇ ਹਾਂ। ਹਉਮੈ ਨੇ ਰੱਬ ਭੁਲਾ ਦਿੱਤਾ,
ਸਤਿਗੁਰਾਂ ਦੀ ਆਗਿਆ ਕੌਣ ਮੰਨੇ? ਆਪ ਹੀ ਗੁਰੂ ਬਣ ਬੈਠੇ ਹੇ ਸੂਰਬੀਰ ਖਾਲਸਾ ਜੀਓ। ਆਓ ਆਪਾ ਭਾਵ ਮਿਟਾ ਕੇ ਆਪਣੇ ਦਿਆਲੂ ਗੁਰਦੇਵ ਜੀ ਦੀ ਹਜ਼ੂਰੀ ਵਿੱਚੋਂ ਅਜਿਹੀ ਸੂਝ ਦੀ ਮੰਗ ਕਰੀਏ ਜਿਸ ਤੋਂ ਇਹ ਗੁਰੂ ਸ਼ਬਦ ਸਾਡੀ ਰਸਨਾ ਦਾ ਸ਼ਿੰਗਾਰ ਬਣ ਜਾਣ। ਅਚਰਜ ਏਕ ਸੁਣੂ ਰੇ ਭਾਈ, ਗੁਰ ਐਸੀ ਬੂਝ ਬੁਝਾਈ, ਲਾਹ ਪਰਦਾ ਠਾਕੁਰ ਜੋ ਭੇਟਿਓ ਤੋਂ ਬਿਸਰੀ ਤਾਤ ਪਰਾਈ। ਕਹਿਓ ਨਾ ਜਾਈ ਇਹ ਅਚੰਭੋ, ਸੋ ਜਾਣੇ ਜਿਨ ਚਾਖਿਆ, ਕਹੋ ਨਾਨਕ ਸੱਚ ਭਏ ਬੇਗਾਸਾ, ਗੁਰ ਨਿਦਾਨ ਹਿਰਦੇ ਲੈ ਰਾਖਿਆ। ਪੰਨਾ 215। ਕਿਤਾਬ ਵਿਪਰਨ ਕੀ ਰੀਤ ਤੋਂ ਸੱਚ ਦਾ ਮਾਰਗ ਭਾਗ 8, ਲੇਖਕ ਸਰਦਾਰ ਗੁਰਬਖਸ਼ ਸਿੰਘ ਕਾਲਾ ਅਫਗਾਨਾ, 6ਵੇਂ ਕਾਂਡ ਦਾ 8ਵਾਂ ਭਾਗ, ਆਵਾਜ਼ ਗੁਰਜੰਟ ਸਿੰਘ ਰੂਪ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।